ਸਤਿ ਸ਼੍ਰੀ ਅਕਾਲ ਜੀ, ਮੈਂ ਰੁਪਿੰਦਰ ਕੌਰ, ਸੀਵੀਅਰ ਐਜੂਕੇਸ਼ਨ ਅਬਰੋਡ ਤੋਂ ਤੁਹਾਡੇ ਰੂਬਰੂ ਹੋਣ ਜਾ ਰਹੀ ਹਾਂ। ਐਂਡ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 7 ਬੈਂਡ ਸਕੋਰ ਅਚੀਵਰ ਹਰਜੋਤ ਕੌਰ ਦੇ ਨਾਲ। ਹੈਲੋ ਹਰਜੋਤ। ਹੈਲੋ ਮੈਮ। ਫਸਟ ਆਫ ਆਲ ਕੰਗਰੈਚੁਲੇਸ਼ਨ ਫੋਰ ਯੂਰ ਸਕੋਰ। ਥੈਂਕਸ ਲੋਟ ਮੈਮ। ਓਕੇ, ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ ਤੁਸੀਂ? ਬਹੁਤ ਵਧੀਆ ਮੈਮ, ਬਿਕੋਜ਼ ਮੈਮ ਮੈਨੂੰ ਲੱਗਦਾ ਮੈਂ ਸੈਟਿਸਫਾਈਡ ਹਾਂ, ਮੈਂ ਬਹੁਤ ਵਧੀਆ ਸਕੋਰ ਕੀਤਾ। ਓਕੇ, ਤੁਹਾਡਾ ਇੰਡੀਵਿਜੁਅਲ ਬੈਂਡ ਸਕੋਰ ਕੀ ਹੈ? ਮੈਮ ਆਈ ਹੈਵ ਗੋਟ 7 ਇਨ ਰੀਡਿੰਗ, 7 ਇਨ ਸਪੀਕਿੰਗ, ਦੈਨ 6 ਇਨ ਰਾਈਟਿੰਗ ਐਂਡ 8 ਇਨ ਲਿਸਨਿੰਗ। ਕਿੰਨਾ ਟਾਈਮ ਲੱਗਿਆ ਤੁਹਾਨੂੰ ਪੂਰੇ ਪ੍ਰੋਸੈਸ ਦੇ ਵਿੱਚ? ਮੈਮ ਮੈਂ ਮਿਡ ਆਫ ਅਕਟੂਬਰ ਆਈ ਗੈਸ ਮੈਂ ਸਟਾਰਟ ਕੀਤਾ ਸੀ, ਐਂਡ ਅਪਰੋਕਸੀਮੇਟ ਉਸ ਤੋਂ ਬਾਅਦ ਮੈਂ ਬੁਕਿੰਗ ਮਤਲਬ ਸਟਾਰਟ ਕਰਦੀ, ਨਾਲ ਹੀ ਮੈਂ ਆਪਣੀ ਡੇਟ ਲੈ ਲਈ ਸੀਗੀ ਅਤੇ ਫਿਰ ਨਾਲ ਐਗਜ਼ਾਮ ਦਿੱਤਾ, ਮਤਲਬ ਅਪਰੋਕਸੀਮੇਟਲੀ 1 ਮੰਥ ਹੀ ਲਗਾਇਆ। ਤੁਹਾਡਾ ਓਵਰਆਲ ਐਕਸਪੀਰੀਅੰਸ ਸੇਵਰ ਐਜੂਕੇਸ਼ਨ ਅਬਰੋਡ ਦੇ ਨਾਲ ਕਿਸ ਤਰ੍ਹਾਂ ਦਾ ਰਿਹਾ? ਓਵਰਆਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਐਜ਼ ਅ ਫੈਕਲਟੀ ਮੈਂ ਜੀ ਐਨੀ ਬ੍ਰਾਂਚ ਦੇ ਵਿੱਚ ਲਈ ਹੈ ਕੋਚਿੰਗ, ਸੋ ਫੈਕਲਟੀ ਬਹੁਤ ਨਾਈਸ ਸੀ, ਮਤਲਬ ਗੀਤਿਕਾ ਮੈਮ ਮੇਰੀ ਟ੍ਰੇਨਰ ਸੀ, ਹੈੱਡ ਸੀ ਉੱਥੇ, ਸ਼ੀ ਵਾਜ਼ ਸੋ ਨਾਈਸ, ਮਤਲਬ ਮੈਨੂੰ ਇੱਕ ਜਗ੍ਹਾ 'ਤੇ ਫੀਲ ਵੀ ਹੁੰਦਾ ਸੀ ਕਿ ਆਈ ਕਾਂਟ ਡੂ ਇਸ ਟਾਈਮ, ਮੈਂ ਬਹੁਤ ਵੀਕ ਲੱਗ ਰਹੀ ਹਾਂ, ਤਾਂ ਉਸ ਟਾਈਮ ਮੈਮ ਮੈਨੂੰ ਕਹਿੰਦੇ ਸੀ ਕਿ ਨਹੀਂ ਯੂ ਕੈਨ ਡੂ ਦੈਟ, ਮੈਮ ਬਹੁਤ ਅੱਛੇ ਸੀ, ਬਹੁਤ ਮੋਟੀਵੇਟ ਕਰਦੇ ਸੀ, ਮਤਲਬ ਸਾਰੀ ਫੈਕਲਟੀ ਹੀ ਬਹੁਤ ਅੱਛੀ ਸੀ, ਬਹੁਤ ਸਪੋਰਟ ਕੀਤਾ ਉਹਨਾਂ ਨੇ ਮੈਨੂੰ ਮੇਰੇ ਬੈਡ ਟਾਈਮਸ ਦੇ ਵਿੱਚ। ਇੱਕ ਵਾਰ ਤਾਂ ਇੱਦਾਂ ਦਾ ਆ ਗਿਆ ਸੀ ਪੇਪਰ ਤੋਂ ਜਸਟ ਪਹਿਲਾਂ, ਇੱਦਾਂ ਲੱਗਦਾ ਸੀ ਕਿ ਸ਼ਾਇਦ ਕੁਛ ਨਹੀਂ ਆਉਂਦਾ, ਬਟ ਦੇ ਹੈਡ ਟਰਸਟ ਇਨ ਮੀ ਕਿ ਮੈਂ ਕਰ ਸਕਦੀ ਹਾਂ, ਆਈ ਹੈਵ ਸਕੋਰਡ ਗੁੱਡ। ਓਕੇ, ਸੋ ਯੂ ਵਰ ਕੌਨਫੀਡੈਂਟ ਐਟ ਦਾ ਐਗਜ਼ਾਮ ਟਾਈਮ ਕਿ ਤੁਸੀਂ? ਹਾਂ, ਐਗਜ਼ਾਮ ਤੋਂ ਪਹਿਲਾਂ ਆਈ ਵਾਜ਼ ਇਨਫ ਕੌਨਫੀਡੈਂਟ, ਬਿਕੋਜ਼ ਟੀਚਰਸ ਨੂੰ ਮੇਰੇ 'ਤੇ ਬਹੁਤ ਵਿਸ਼ਵਾਸ ਸੀ, ਪੇਰੈਂਟਸ ਨੂੰ ਬਹੁਤ ਸੀ ਕਿ ਆਈ ਕੈਨ ਡੂ ਦੈਟ, ਸੋ ਅਲਟੀਮੇਟਲੀ ਮੈਂ ਵੀ ਕੌਨਫੀਡੈਂਟ ਹੋ ਕੇ ਐਗਜ਼ਾਮ ਦਿੱਤਾ। ਓਕੇ, ਐਂਡ ਬਾਕੀ ਸਟੂਡੈਂਟਸ ਨੂੰ ਤੁਸੀਂ ਕੀ ਰਿਕਮੈਂਡ ਕਰਨਾ ਚਾਹੋਗੇ? ਬਾਕੀ ਸਟੂਡੈਂਟਸ ਨੂੰ ਇਹ ਰਿਕਮੈਂਡੇਸ਼ਨ ਹੈ ਕਿ ਜੋ ਵੀ ਟੀਚਰਸ ਕਹਿੰਦੇ ਨੇ, ਟ੍ਰੇਨਰਸ ਕਹਿੰਦੇ ਨੇ, ਉਹਨਾਂ ਨੂੰ ਸਹੀ ਤਰੀਕੇ ਨਾਲ ਮੰਨਣ, ਜੋ ਵੀ ਕਲਾਸ ਦੇ ਵਿੱਚ ਕਰਵਾਇਆ ਜਾਂਦਾ ਐਕਸਟਰਾ ਮੈਮ ਅੱਛੇ ਤਰੀਕੇ ਨਾਲ ਕਰਵਾਉਂਦੇ, ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਗ੍ਰੈਸਪ ਕਰਨਾ ਚਾਹੀਦਾ। ਤੁਹਾਡੇ ਫਿਊਚਰ ਪਲਾਨਸ ਕੀ ਨੇ? ਫਿਊਚਰ ਆਈ ਐਮ ਲੁਕਿੰਗ ਫੋਰ ਵੀਜ਼ਾ ਫੋਰ ਕੈਨੇਡਾ, ਬਾਕੀ ਮੈਂ ਹਜੇ ਸੇਵੀਅਰ ਨਾਲ ਹੀ ਕੰਸਲਟ ਕਰ ਰਹੀ ਹਾਂ ਵੀਜ਼ਾ ਰਿਗਾਰਡਿੰਗ ਵੀ, ਸੋ ਲੈਟਸ ਹੋਪ ਵਾਟ ਹੈਪਨਸ। ਓਕੇ, ਆਲ ਦਾ ਬੈਸਟ ਫੋਰ ਯੂਰ ਵੀਜ਼ਾ। ਥੈਂਕ ਯੂ ਮੈਮ। ਥੈਂਕ ਯੂ ਸੋ ਮਚ ਹਰਜੋਤ। ਥੈਂਕ ਯੂ ਐਵਰੀਵਨ।